ਰਹਿੰਦਾ ਸੀ ਹਥਿਆਰਾਂ 'ਚ ਉਹ ਤੇਰੇ ਪਿਆਰ 'ਚ ਪੈ ਕੇ ਭੁੱਲ ਗਿਆ ਰਫਲ ਚਲਾਉਣੀ ਉਹ ਪਿੰਕ ਫਲਾਵਰ ਚੱਕੀ ਫਿਰਦਾ ਛੱਡ ਤਲਵਾਰਾਂ ਨੂੰ ਵਾਰਾਂ ਨੂੰ ਵਾਰਾਂ ਨੂੰ ਉਹ ਪਿੰਕ ਫਲਾਵਰ ਚੱਕੀ ਫਿਰਦਾ ਛੱਡ ਤਲਵਾਰਾਂ ਨੂੰ ਕਹਿੰਦਾ ਪਿਆਰ ਨਾਲ ਤੇਰੇ ਦੋਹਾਂ ਕਰਵਾਉਣੀ ਨੀ ਜੋ ਸ਼ਾਮ ਸਵੇਰੇ ਰਹਿੰਦਾ ਸੀ ਹਥਿਆਰਾਂ 'ਚ ਤੇਰੇ ਪਿਆਰ 'ਚ ਪੈ ਕੇ ਭੁੱਲ ਗਿਆ ਰਫਲ ਚਲਾਉਣੀ ਕਜਲਾ ਮੁਹੱਬਤ ਵਾਲਾ ਅੱਖੀਓ ਮੇਰੇ ਸਾਡਾ
کر دے کوکری نوں نیہا کر دے کوکری نوں جڑا فین بندوقاں دا اندر نوں سوٹ کرے ہر گل ਗਗਨ ਕੋਕਰੀ ਦੇ ਲਈ ਤਾੜੀ ਨਹੀਂ ਯਾਰ ਤਾਰਾ ਬਣਦਾ ਵੈਸੇ ਸੋ ਬਹੁਤ ਬਾਈ ਪਿਆਰ ਦੇ ਰਹੇ ਨੇ ਬਾਈ ਜਸਵੰਤ ਸਿੰਘ ਜੀ ਬਾਬਾ ਬਾਈ ਗੋਪੀ ਸਰਪੰਚ ਜੀ ਪੋਲੋ ਮਾਜਰਾ ਸੀਆਈਏ ਇਨਸਪੈਕਟਰ ਗੱਬਰ ਸਿੰਘ ਜੀ ਤੇ ਬਾਈ ਮੱਖਣ ਕੈਨੇਡਾ ਜੀ ਬਾਪੂ ਵਾਲਾ ਪੱਕਾ ਜੀ ਪੱਕਾ ਬਾਈ ਠੀਕ ਹੈ ਜੱਟੀ ਆਡੀਅੰਸ ਘੁੰਮਦਾ ਫਿਰੇ ਬਾਪੂ ਵਾਲੇ ਫੋਨ ਕਰਕੇ ਲਾ ਲਾ ਲਕੜਾ ਮਾਰ ਇੱਕ ਫਿਰ ਜ਼ੋਰ ਨਾਲ ਬਾਈ ਇਹ ਗਾਣਾ ਮੇਰੇ ਵੱਲੋਂ ਮੇਰੇ ਬਾਪੂ ਨੂੰ ਗਿਫਟ ਸੀ ਕਿਉਂਕਿ ਮੈਨੂੰ 11 ਸਾਲ ਹੋ ਗਏ ਆਸਟ੍ਰੇਲੀਆ ਗਏ ਨੂੰ ਤੇ ਮੈਂ ਜੋ ਵੀ ਕੁਝ ਬਣਾਇਆ ਉੱਥੇ ਆਪਦੇ ਦਮ ਤੇ ਬਣਾਇਆ ਜੋ ਵੀ ਕੰਮ ਕਰਨੇ ਆਪਦੇ ਦਮ ਤੇ ਬਣਾਏ ਆ ਤੇ ਬਾਕੀ ਦੇਖੋ ਜਿਹੜੇ ਮਾਪਿਆਂ ਹੁੰਦੇ ਆ ਉਹ ਸਭ ਤੋਂ ਉੱਪਰ ਨੇ ਇੱਕ ਬਾਪੂ ਦਾ ਹੌਸਲਾ ਬੜਾ ਹੁੰਦਾ ਜਿੱਥੇ ਵੀ ਤੁਸੀਂ ਦੁਨੀਆ 'ਚ ਜਾਓਗੇ ਨਾ ਤੁਹਾਡੇ ਮਗਰ ਤੁਹਾਡੇ ਬਾਪੂ ਦਾ ਹੌਸਲਾ ਹੋਊਗਾ ਤੇ ਉਹ ਤੁਹਾਨੂੰ ਕਿਸੇ ਵੀ ਚੀਜ਼ 'ਚੋਂ ਕੱਢ ਸਕਦਾ ਜੇ ਤੁਸੀਂ ਕਿਸੇ ਵੀ ਮੁਸ਼ਕਲ 'ਚੋਂ ਤੁਸੀਂ ਬਾਹਰ ਆਓਗੇ ਕਿਉਂਕਿ ਤੁਹਾਡੇ ਮਗਰ ਤੁਹਾਡਾ ਬਾਪੂ ਵਾਲੇ ਜਿਹੜਾ ਰੱਬ ਆ ਦੁਨੀਆ 'ਤੇ ਉਹ ਤੁਹਾਡੇ ਮਾਂ ਪਿਓ ਆ ਸੋ ਉਹਨਾਂ ਲਈ ਇਹ ਗਾਣਾ ਹੋ ਬਹੁਤ ਕਮਾਇਆ ਬਾਪੂ ਨੇ ਮੈਨੂੰ ਸ਼ੌਂਕੀ ਵੀ ਬਣਾਇਆ ਬਾਪੂ ਨੇ ਹੋ ਆਪ 8ਵੀਂ ਨਾ ਕੀਤੀਆਂ ਸੀ ਪੂਰੀਆਂ